ਅੰਮ੍ਰਿਤਸਰ ਦੇ ਖੰਡਵਾਲਾ ਚੌਂਕ ਵਿਖੇ ਅੱਜ ਸਵੇਰੇ ਫਰਨੀਚਰ ਦੀ ਇੱਕ ਦੁਕਾਨ ਨੂੰ ਅਚਾਨਕ ਅੱਗ ਲੱਗ ਗਈ, ਜਿਸ ਨੇ ਦੇਖਦੇ ਭਿਆਨਕ ਰੂਪ ਧਾਰਨ ਕਰ ਲਿਆ। ਇਸ ਦੀ ਸੂਚਨਾ ਮਿਲਣ ਤੋਂ ਬਾਅਦ ਅੱਗ ਬੁਝਾਊ ਦਸਤੇ ਨੇ ਮੌਕੇ 'ਤੇ ਪਹੁੰਚ ਕੇ ਅੱਗ ਉੱਪਰ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਅਤੇ ਬੜੀ ਮੁਸ਼ਕਲ ਨਾਲ ਅੱਗ ਉੱਪਰ ਕਾਬੂ ਪਾਇਆ। ਇਸ ਸੰਬੰਧੀ ਦੁਕਾਨ ਮਾਲਕ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ 5 ਵਜੇ ਪਤਾ ਲੱਗਾ ਕਿ ਉਹਨਾਂ ਦੀ ਦੁਕਾਨ ਤੋਂ ਧੂੰਆਂ ਨਿਕਲ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ। ਦੁਕਾਨ ਮਾਲਕ ਅਨੁਸਾਰ ਅੱਗ ਕਾਰਨ ਉਹਨਾਂ ਦਾ ਤਕਰੀਬਨ 8 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਸਿੰਘ ਜੀ ਨਾਂ ਆ, ਸਾਨੂੰ ਚਰਨ ਸਿੰਘ, ਖੰਡ ਵਾਲੇ ਦੂਜਾ ਵੀਰ ਜੀ ਫਰਨੀਚਰ ਹੋ ਅਤੇ ਖੰਡ ਵਾਲੇ ਚੌਂਕ। ਹਾਂਜੀ, 25 ਸ਼ਾਟ ਤੋਂ ਕਿਤੇ ਲੱਗੀ ਜਾਂ ਕਹਿੰਦੇ ਨੂੰ ਲੱਗੀ, ਸਵੇਰੇ ਸਾਨੂੰ ਪਤਾ ਲੱਗਾ ਵੀ ਧੂੰਆਂ ਨਿਕਲਣ ਡਿਆ 5 ਵਜੇ ਦੀ ਗੱਲ ਆ। ਸਵੇਰ ਬ੍ਰਿਗੇਡ ਨੂੰ ਕੀਤਾ ਜੀ, ਕੇਸ 6 ਵਜੇ ਕੀਤਾ, 8 ਲੱਖ ਦਾ ਹੋਵੇ। ਹਾਂ, ਦੂਜਾ ਕਹਿਣ ਦਾ ਮਤਲਬ ਆ ਗੱਦੇ ਆ, ਫਰਨੀਚਰ ਆ, ਜਿੰਨਾ ਜਿਹੜਾ ਦੁਕਾਨ ਦਾ ਬਾਕੀ ਸਮਾਨ ਸਮੂਹ ਵਿੱਚ ਸਾਰਾ।